ਗੁਰਦੁਆਰਾ ਸਾਹਿਬ ਚੋਰੀ ਸੀਸੀਟੀਵੀ ਕੈਮਰੇ ਵਿੱਚ ਕੈਦ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਗੋਲਕ ਤੋੜ ਕੇ ਚੋਰਾਂ ਨੇ ਉਡਾਏ ਹਜ਼ਾਰਾਂ ਰੁਪਏ। ਪੰਜਾਬ ਵਿੱਚ ਨਿੱਤ ਦਿਨ ਵਾਪਰਦੀਆਂ ਲੁੱਟ ਖੋਹ ਤੇ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕਾਨੂੰਨ ਇੱਕ ਪਾਸੇ, ਹੁਣ ਤਾਂ ਹਾਲਾਤ ਇਹ ਬਣ ਗਏ ਹਨ ਕਿ ਚੋਰਾਂ ਨੂੰ ਰੱਬ ਦੇ ਘਰ ਦਾ ਵੀ ਖੌਫ ਨਹੀਂ ਹੈ। ਤਾਜ਼ਾ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਇਤਿਹਾਸਿਕ ਗੁਰਦੁਆਰਾ ਟਾਹਲੀ ਸਾਹਿਬ ਛੇਵੀਂ ਪਾਤਸ਼ਾਹੀ ਪਿੰਡ ਸੰਗੋਜਲਾ ਨੂੰ ਨਿਸ਼ਾਨਾ ਬਣਾਇਆ ਗਿਆ। ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹਨਾਂ ਨੂੰ ਘਟਨਾ ਸੰਬੰਧੀ ਸਵੇਰੇ ਉਸ ਵੇਲੇ ਪਤਾ ਲੱਗਾ ਜਦੋਂ ਇੱਕ ਸ਼ਰਧਾਲੂ ਮੱਥਾ ਟੇਕਣ ਆਇਆ ਸੀ। ਉਹਨਾਂ ਨੇ ਦੱਸਿਆ ਹੈ ਕਿ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਅੰਦਰ ਗੋਲਕ ਤੇ ਜਿੰਦਰੇ ਤੋੜ ਕੇ ਕਰੀਬ 35 ਤੋਂ 40 ਹਜ਼ਾਰ ਦੀ ਨਕਦੀ ਤੇ ਹੱਥ ਸਾਫ਼ ਕੀਤਾ ਗਿਆ। ਗੁਰੂ ਘਰ ਮੱਥਾ ਟੇਕਣ ਆਏ ਪਰਿਵਾਰ ਨੇ ਗੋਲਕ ਚੋਰੀ ਹੋਈ ਦੇਖੀ ਤਾਂ ਇਸ ਦੀ ਸੂਚਨਾ ਉਹਨਾਂ ਵੱਲੋਂ ਤੁਰੰਤ ਹੈੱਡ ਗ੍ਰੰਥੀ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਗ੍ਰੰਥੀ ਸਿੰਘ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਦੇ ASI ਮੂਰਤਾ ਸਿੰਘ ਨੇ ਦੱਸਿਆ ਸੀ ਕਿ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਤਫਤੀਸ਼ ਆਰੰਭ ਕਰ ਦਿੱਤੀ ਗਈ ਹੈ ਅਤੇ ਦੋਸ਼ੀ ਜਲਦ ਪੁਲਿਸ ਦੀ ਗ੍ਰਿਫਤ ਵਿੱਚ ਹੋਣਗੇ। ਮੈਂ ਜੀ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਹੋ ਜਿਹਾ ਘਟਨਾ ਹੋਈ ਹੈ ਇਹਦੇ ਬਾਰੇ ਸਾਨੂੰ ਜਦੋਂ ਜੋ ਕੁਛ ਵੀ ਹੋ ਜਾਏ ਸਰਕਾਰ ਨੂੰ ਜਿਹੜੇ ਬੰਦੇ ਪੁਲਿਸ ਵਾਲੇ ਜਾਂ ਕੋਈ ਵੀ ਸੱਦਿਆ ਉਹ ਜਿਹੜੇ ਬੰਦੇ ਫੜੇ ਜਾਣ ਉਹਨਾਂ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਕਿਉਂਕਿ ਗਾਂਹ ਅੱਗੇ ਵਾਸਤੇ ਇਹੋ ਜਿਹਾ ਕੰਮ ਨਾ ਹੋਵੇ। ਇਹ ਕੰਮ ਹੈਗਾ ਨਸ਼ਈਆਂ ਦਾ, ਨਸ਼ੀਏ ਬਿਨਾਂ ਕੋਈ ਬੰਦਾ ਆ ਨਹੀਂ ਸਕਦਾ। ਤੇ ਸਾਡੀ ਸਰਕਾਰ ਜਿਹੜੀ ਹੈ ਇਸ ਗੱਲ ਤੋਂ ਬਹੁਤ ਬੇਮੁੱਖ ਹੋਈ ਆ। ਨਸ਼ਿਆਂ ਨੂੰ ਫੜ ਕੇ ਪੁਲਿਸ ਨਹੀਂ ਫੜਦੀ, ਛੱਡ ਦਿੰਦੇ ਆ ਕਿ ਉਹਨਾਂ ਦੇ ਗਾਂਹ ਦਿਲ ਵਧੇ ਆ। ਇਹ ਫੜੀ ਇਹੋ ਮੰਗਿਆ ਵੀ ਜਿਹੜੀ ਇਹ ਕੰਮ ਹੋਇਆ ਵਾ ਇਹ ਹੋਣਾ ਨਹੀਂ ਚਾਹੀਦਾ ਗੁਰੂ ਘਰਾਂ ਦੇ ਵਿੱਚ। ਜੇ ਗੁਰੂ ਘਰ ਜੇ ਹੋਣਾ ਪਿਆ ਸਾਡੇ ਘਰਾਂ ਦਾ ਕੀ ਹਾਲ ਹੋਊਗਾ। ਅੱਜ ਸਵੇਰੇ ਜਿਹੜੇ ਸੇਵਾਦਾਰ ਆਉਂਦੇ ਨਾ, ਮਾਂ ਪੁੱਤ ਆਉਂਦੇ ਆ, ਤਕਰੀਬਨ 2:30 ਵਜੇ ਆਏ ਆ। ਉਹਨਾਂ ਦਾ 2:40 ਦੇ ਫੋਨ ਕੀਤਾ ਵੀ ਗੁਰੂ ਸਾਹਿਬ ਬਾਹਰਲਾ ਲੋਕ ਖੁੱਲ੍ਹਾ ਸੀ, ਜਿੱਦਾਂ ਵੀ ਉਹ ਦਰਵਾਜ਼ਾ ਖੋਲ੍ਹਦੇ ਆ ਲੋਕ ਖੁੱਲ੍ਹਾ ਸੀ ਤੇ ਗੋਲਕ ਜਿਹੜੀ ਆ ਉਹ ਚੱਕ ਕੇ ਫਿਰ ਦੁਸ਼ਟ ਆਦਮੀ ਨੇ ਚੱਕ ਕੇ ਬਾਹਰ ਲੈ ਗਏ। ਬਾਹਰ ਜਾ ਕੇ ਖੋਲ੍ਹ ਕੇ ਗੋਲਕ ਦੀ ਚੋਰੀ ਹੋਈ। ਮਹਾਰਾਜ ਦੀ ਬੇਅਦਬੀ ਨਹੀਂ ਹੋਈ, ਠੀਕ ਹੈ ਨਾ, ਹੋਰ ਕੋਈ ਚੀਜ਼ ਨਹੀਂ ਛੱਡੀ। ਇੱਕ ਛੋਟਾ ਰੇਡੀਓ ਸੀਗਾ, ਲੋਕ ਕੇ ਬਹੁਤ ਗਿਣਕੇ ਹੋਣਾ ਉਹ ਲੈ ਕੇ ਗਏ ਆ। ਤਕਰੀਬਨ ਇਸੀ ਸਕਰਾਂਤ ਅਸੀਂ ਗਿਣਤੀ ਕੀਤੀ ਸੀਗੀ, ਤਕਰੀਬਨ 35-40 ਹਜ਼ਾਰ ਤੱਕ ਹੋਏਗੀ। ਪ੍ਰੋਗਰਾਮ ਕਾਫੀ ਆਏ ਸੀਗੇ ਤੇ ਇੱਦਾਂ ਘਟਨਾਬਾਜ਼ੀ ਮੁੜ ਕੇ ਸਾਰੇ ਤੇ ਸੰਗਤ ਆਈ। ਸੰਤੋਖ ਸਿੰਘ ਪਬਜੀ ਜੀ ਆਏ, ਗਿਆਨੀ ਜੀ ਆ ਗਏ, ਸਾਰਾ ਪਿੰਡ ਨੂੰ ਫਿਰ ਫੋਨ ਕਰਕੇ ਸੱਦਿਆ, ਸਾਰੇ ਆ ਗਏ। ਅਜੇ ਦੇਖੋ ਚੈੱਕ ਕਰ ਰਹੇ ਆ, ਮੁੰਡਾ ਸੱਦਿਆ ਕਹਿੰਦੇ ਆ, ਚੈੱਕ ਕਰਕੇ ਪੁਲਿਸ ਵੀ ਆਈ ਹੋਈ, ਟਾਈਮ ਨਾਲ ਪਹੁੰਚ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਬੀਤੀ ਰਾਤ ਪਿੰਡ ਸੰਗੋਜਲਾ ਜ਼ਿਲ੍ਹਾ ਕਪੂਰਥਲਾ ਦੇ ਜੋ ਨਗਰ ਹੈ ਸੰਗੋਜਲੇ ਨਗਰ ਵਿੱਚ ਛੇਵੀਂ ਪਾਤਸ਼ਾਹੀ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਵਿਖੇ ਜੋ ਰਾਤ ਦੀ ਕਿਸੇ ਸ਼ਰਾਰਤੀ ਅੰਸਰਾਂ ਵੱਲੋਂ ਜੋ ਕਿ ਗੁਰੂ ਘਰ ਦੀ ਗੋਲਕ ਨੂੰ ਹੱਥ ਪਾਇਆ ਗਿਆ, ਗੋਲਕ ਦਰਬਾਰ ਸਾਹਿਬ ਵਿੱਚੋਂ ਚੁੱਕ ਕੇ ਪਿਛਲੇ ਗੇੜ ਥਾਣੀ ਲੰਘ ਕੇ ਅਤੇ ਸਰੋਵਰ ਦੀ ਪਰਿਕਰਮਾ ਦੇ ਵਿੱਚ ਲਿਜਾ ਕੇ ਜਿੰਦਰੇ ਤੋੜ ਕੇ ਵਿੱਚੋਂ ਮਾਇਆ ਕੱਢੀ ਗਈ ਹੈ। ਇਹ ਜਿਹੜੀ ਘਟਨਾ ਹੈ ਤਕਰੀਬਨ 12 ਵਜੇ ਤੋਂ ਲੈ ਕੇ 2:45 ਦੇ ਵਿੱਚ ਹੋਈ ਹੈ, ਕਿਉਂਕਿ 2 ਵਜੇ ਗੁਰੂ ਘਰ ਵਿੱਚ ਸੰਗਤ ਪਹੁੰਚਦੀ ਹੈ ਜਿਹਦਾ ਨਾਮ ਭਾਈ ਨਵਪ੍ਰੀਤ ਸਿੰਘ ਲੱਭੂ ਆਉਂਦੇ ਹਨ। ਉਹ ਦੋਵੇਂ ਹੀ ਮਾਤਾ ਅਤੇ ਉਹਨਾਂ ਦਾ ਪੁੱਤਰ ਸਵੇਰੇ ਸੇਵਾ ਵਾਸਤੇ ਪਹੁੰਚਦੇ ਹਨ। ਜੋ ਅੰਮ੍ਰਿਤ ਵੇਲੇ ਦੇ ਦਰਬਾਰ ਦੀ ਸੇਵਾ ਹੈ ਉਹ ਦੋਨੋਂ ਹੀ ਕਰਦੇ ਹਨ, ਕਿਉਂਕਿ ਸਾਡੇ ਹੀਰਾ ਸਿੰਘ ਸੇਵਾਦਾਰ ਕੋਲ ਚਾਬੀ ਹੁੰਦੀ ਹੈ, ਉਹ ਤੋਂ ਚਾਬੀ ਲੈ ਕੇ ਫਿਰ ਉਹਨਾਂ ਦਰਬਾਰ ਖੋਲ੍ਹਣਾ ਸੀ। ਜਦੋਂ ਉਹਨਾਂ ਨੇ ਦਰਬਾਰ ਦੇ ਅੰਦਰ ਐਂਟਰੀ ਕਰਨਾ ਚਾਹਿਆ ਤਾਂ ਦਰਬਾਰ ਦਾ ਜਿਹੜਾ ਬੂਹਾ ਸੀ ਪਹਿਲਾਂ ਖੁੱਲ੍ਹਾ ਆਇਆ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਜਾ ਕੇ ਇਤਲਾਹ ਦਿੱਤੀ, ਗੇਟ ਖੜਕਾਇਆ ਸੀ, ਉੱਠ ਕੇ ਬਾਹਰ ਵੇਖਿਆ ਕਿ ਸ਼ਾਇਦ ਹੀਰਾ ਸਿੰਘ ਸੇਵਾਦਾਰ ਸੁੱਤਾ ਹੋਵੇ ਜਾਂ ਉਹਨੇ ਗੇਟ ਨਾ ਖੋਲ੍ਹਿਆ ਹੋਵੇ, ਚਾਬੀ ਨਾ ਦਿੱਤੀ ਹੋਵੇ। ਅਸੀਂ ਪੁੱਛਿਆ ਤਾਂ ਉਹਨਾਂ ਨੇ ਬਾਬਾ ਜੀ ਜਿਹੜੀ ਦਰਬਾਰ ਦਾ ਬੂਹਾ ਹੈ ਉਹ ਖੁੱਲ੍ਹਾ ਹੈ। ਅਸੀਂ ਆਏ ਮੌਕੇ 'ਤੇ, ਸਾਨੂੰ ਫੋਨ ਗਿਆ ਸੀ ਥਾਣੇ 'ਚ, ਆਹ ਗੱਲ ਹੋਈ ਆ। ਅਸੀਂ ਆਏ ਹੁਣ ਮੌਕੇ 'ਤੇ ਵੇਖਣ ਦੇ, ਕੈਮਰੇ ਸਾਰੇ ਚੈੱਕ ਚੁੱਕ ਕਰ ਰਹੇ ਹਾਂ, ਜਿਹੜਾ ਕੋਈ ਪਤਾ ਲੱਗਾ ਉਹ 'ਤੇ ਕਾਰਵਾਈ ਕੀਤੀ ਜਾਊਗੀ, ਬਖਸ਼ਿਆ ਨਹੀਂ ਜਾਊਗਾ ਗੁਰੂ ਘਰ ਦੇ ਜਿਹੜੇ ਕੰਮ ਕੀਤਾ। ਦੋਸ਼ੀਆਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ, ਉਹ ਚੈੱਕ ਕਰ ਰਹੇ ਹਾਂ ਜੀ, ਚੈੱਕ ਕਰ ਰਹੇ। ਕਿੰਨਾ ਨੁਕਸਾਨ ਕਿੰਨਾ ਕੁ ਹੋਇਆ?
ਕਿਸਾਨ ਗੁਲਕ ਦੇ ਵਿੱਚ ਕਹਿੰਦੇ 25-30 ਹਜ਼ਾਰ ਰੁਪਈਆ ਆ ਗਏ ਇਹਦੇ ਵਿੱਚ 10 ਹਜ਼ਾਰ ਪ੍ਰਧਾਨ ਜਿਹੜੇ ਅਜੇ ਚਲੋ ਕੁਝ 20 ਹਜ਼ਾਰ ਰੁਪਇਆ ਨਹੀਂ ਕਲੀਅਰ ਹੋ ਗਿਆ ਪਤਾ ਲੱਗੂ ਬਾਕੀ ਹੋਰ ਕੋਈ ਨਹੀਂ ਬਾਕੀ ਹੋਰ ਕੋਈ ਨਹੀਂ ਅਜੇ ਤੱਕ ਕੋਈ ਨੁਕਸਾਨ ਕਿਸੇ ਤੇ ਹੋਈ ਗੁਲਕ ਦਾ ਹੀ ਹੋਇਆ ਬਾਕੀ ਸਭ ਠੀਕ ਠਾਕ ਹੈ।